हाँ जी, वाहिगुरु जी का खालसा, वाहिगुरु जी की फतेह। सो इस वीडियो दे विच असीं गल करांगे यूएसए दा इमीग्रेंट वीजा तुसीं किवें अप्लाई कर सकते हो। सो जेकर तुसीं यूएस सिटीजन हो जां फिर तुसीं यूएसए दे विच ग्रीन कार्ड होल्डर्स हो अते तुसीं अपने परिवारिक मैंबर नूं यूएसए दे विच बुलाउणा चाहुंदे हो, उहनां वास्ते ग्रीन कार्ड अप्लाई करना चाहुंदे हो, तां इहदा की प्रोसैस हैगा, किन्ना इहनूं टाइम लगदा हैगा, स्टैप बाई स्टैप असीं तुहानूं इस वीडियो विच जानकारी देवांगे। सो काफ़ी कुछ तुहानूं इस वीडियो दे विच सिखण नूं मिलेगा। वीडियो नूं पूरा जरूर देखियो, लाइक करियो, शेयर करियो, अते इवें दीआं इनफॉर्मेटिव वीडियो देखण वास्ते जां फिर यूएसए दे इमीग्रेशन की लेटैसट जानकारी वास्ते तुसीं साडे चैनल नूं सबसक्राइब कर सकदे हो। सो जेकर अजे तक तुसीं इस यूट्यूब चैनल नूं सबसक्राइब नहीं कीता तां थले लाल रंग दे सबसक्राइब बटन नूं प्रेस जरूर करो। सो शुरू करते हैं इमीग्रेंट वीजे नूं लैके। काफ़ी सारे सानूं सवाल आ रहे सी कि इमीग्रेंट वीजे नूं तुसीं किवें अप्लाई कर सकते हो, की इहदा प्रोसैस हैगा, किन्ना टाइम इहनूं लगदा हैगा, किहड़े किहड़े डॉक्यूमेंट इहदे वास्ते चाहिए हैगे आ। सो जेकर तुसीं यूएस सिटीजन हो जां फिर ग्रीन कार्ड होल्डर हो अते तुसीं अपने परिवारिक मैंबर नूं यूएसए दे विच बुलाउण दे वास्ते जेकर पहलां ही पटीशन पाई हैगी है, ऑलरेडी पटीशन पाई है, जां फिर इन फ्यूचर दे विच तुसीं अपने परिवारिक मैंबर नूं यूएसए दे विच बुलाउणा चाहुंदे हो, तां उहदा की प्रोसैस हैगा, किहड़े किहड़े स्टैप हैगे है, इहदे बारे तुहानूं जानकारी होनी बहुत जरूरी है। सो सब तों पहला जिहड़ा स्टैप हैगा इमीग्रेंट वीज़ा अप्लाई करन दा, उह हैगा वै फॉर्म I-130। I-130 एप्लीकेशन जिहड़ी हैगी है, सब तों पहलां तुहानूं USCIS नूं भेजणी पैंदी है। USCIS जदों तक तुहाडी I-130 एप्लीकेशन नूं अप्रूव नहीं करता हैगा, उदों तक तुहाडा केस अगे नहीं वधदा हैगा, तुहाडी एप्लीकेशन नूं उदों तक नैशनल वीज़ा सेंटर विच नहीं भेजिया जांदा अगली प्रोसैस दे वास्ते। सो I-130 एप्लीकेशन जिहड़ी हैगी है सब तों पहला जिहड़ा स्टैप हैगा इमीग्रेंट वीज़ा अप्लाई करन दा। सो जेकर गल करिए USCIS I-130 एप्लीकेशन नूं अप्रूव करन दे वास्ते किन्ना टाइम लगाउंदी हैगी आ, तां इह डिपेंड करदा हैगा कि किहड़ी कैटेगरी दे थ्रू तुसीं इमीग्रेंट वीज़ा अप्लाई कीता हैगा। मतलब मान लो जेकर यूएस सिटीजन ने अपने स्पाउस वास्ते, अपने अनमैरिड बच्चे जिन्हों की उम्र 21 साल तो घट हैगी है, या फिर अपने पेरेंट्स के वास्ते इमीग्रेंट वीज़ा अप्लाई किया है तो उन्होंने घट समा लगता है। बाकी दूसरिया जिहड़ियां कैटेगरीज है, फैमिली प्रेफरेंस के जिहड़ियां कैटेगरीज आ जाती है, कुछ कैटेगरी ऐसी हैगी है जिन्होंने कई साल जिहड़े हैगे है वो लग जाते हैं। बाकी दूसरे नंबर पर यह डिपेंड करता है कि तुहाडी I-130 एप्लीकेशन जी USCIS नूं भेजी हैगी है ये किहड़े सर्विस सेंटर में गई हैगी है, किहड़ा सर्विस सेंटर हैगा जिहड़ा तुहाडी एप्लीकेशन नूं प्रोसैस कर रहा है, क्योंकि हर एक सर्विस सेंटर का अपना अलग टाइम हैगा। जेकर तुसीं सेम कैटेगरी की एप्लीकेशन नूं देखोगे तो कुछ जिहड़े सर्विस सेंटर हैगे है जिथे घट समा लगता हैगा अते कुछ जिहड़े सर्विस सेंटर हैगे है जिथे ज़्यादा समा लगता हैगा। बाकी जेकर तुसीं अपने परिवारिक मैंबर दे वास्ते ऑलरेडी I-130 एप्लीकेशन USCIS नूं भेजी हैगी है अते तुसीं चैक करना चाहुंदे हो कि तुहाडे केस नूं किन्ना टाइम लग सकदा हैगा, उहदा प्रोसैसिंग टाइम की हैगा, तां तुसीं साडी पिछली वीडियो नूं देख सकदे हो। उस वीडियो दे विच असीं तुहानूं पूरी डिटेल दे नाल दस्सिया सी कि तुसीं अपने केस दा प्रोसैसिंग टाइम किवें चैक कर सकदे हो। सो USCIS जदों तुहाडी I-130 एप्लीकेशन नूं अप्रूव कर दिंदी हैगी है, सो अप्रूव करन तों कुछ हफ्तियां दे बाद USCIS तुहाडे केस नूं ट्रांसफर कर दिंदा हैगा NVC नैशनल वीज़ा सेंटर दे विच। नैशनल वीज़ा सेंटर नूं जदों USCIS दे कोलों तुहाडा अप्रूव्ड केस मिल जांदा हैगा तां इह तुहाडे वास्ते फिर केस नंबर जनरेट करदे हैगे आ इहनां दे सिस्टम दे विच। केस नंबर जनरेट होण तों बाद इह तुहानूं बाय ईमेल जां फिर बाय मेल वेलकम लैटर भेजदे हैगे आ। उस लैटर दे विच दस्सिया हुंदा हैगा कि तुहाडे वास्ते इहनां ने केस ID जनरेट कर दित्ती हैगी है, केस नंबर तुहाडा जनरेट हो चुका हैगा, ते अगला की प्रोसैस हैगा उस लैटर दे विच दस्सिया हुंदा हैगा। सो वीज़ा बुलेटिन के हिसाब के नाल जिहड़ी भी कैटेगरी के थ्रू तुसीं इह जिहड़ी पटीशन पाई हैगी है, जेकर तुहाडी प्रायोरिटी डेट करंट चल रही है तां तुहानूं इह कहिंदे हैगे आ कि तुसीं फीस भर सकदे हो अते सपोर्टिंग डॉक्यूमेंट जिहड़े हैगे आ तुसीं राइट अवे इहनां नूं सबमिट कर सकते हो। बाकी जेकर तुहाडी प्रायोरिटी डेट वीज़ा बुलेटिन के हिसाब के नाल करंट नहीं हैगी है तां इह तुहानूं कहिंदे हैगे आ कि तुसीं तुहाडा जिहड़ा केस नंबर जिहड़ा हैगा उह जनरेट हो चुका हैगा पर फीस जां फिर सपोर्टिंग डॉक्यूमेंट अजे तक तुसीं सबमिट नहीं कर सकते हो। जदों तुहाडी प्रायोरिटी डेट करंट हो जाऊगी उस टाइम ते तुसीं इह करना हैगा। सो जदों तुहाडी प्रायोरिटी डेट करंट हो जाती हैगी है तुहाडे वास्ते वीज़ा नंबर अवेलेबल हो जाता हैगा तां तुहानूं वापस नैशनल वीज़ा सेंटर के वलों लैटर आउंदा हैगा जिहदे विच इह तुहानूं दस दिया गया कि तुसीं हुण फीस भर सकते हो ते जिहड़े भी सपोर्टिंग डॉक्यूमेंट जिहड़े हैगे आ ਤੁਸੀਂ ਇਹਨਾਂ ਨੂੰ ਸਬਮਿਟ ਕਰ ਸਕਦੇ ਹੋ। ਸੋ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਜਦੋਂ ਨੈਸ਼ਨਲ ਵੀਜ਼ਾ ਸੈਂਟਰ ਦੇ ਵੱਲੋਂ ਤੁਹਾਨੂੰ ਲੈਟਰ ਆਉਂਦਾ ਹੈਗਾ ਜਿਹਦੇ ਵਿੱਚ ਇਹ ਕਹਿੰਦੇ ਹੈਗੇ ਆ ਕਿ ਤੁਸੀਂ ਫੀਸ ਜਾਂ ਫਿਰ
ਸਪੋਰਟਿੰਗ ਡਾਕੂਮੈਂਟ ਇਹਨਾਂ ਨੂੰ ਸਬਮਿਟ ਕਰ ਸਕਦੇ ਹੋ ਤਾਂ ਉਹ ਜਿਹੜੇ ਟਾਈਮ ਜਦੋਂ ਤੁਹਾਨੂੰ ਲੈਟਰ ਆਉਂਦਾ ਹੈਗਾ ਤਾਂ 1 ਸਾਲ ਦਾ ਜਿਹੜਾ ਇਹ ਤੁਹਾਡੇ ਕੋਲ ਟਾਈਮ ਹੁੰਦਾ ਹੈਗਾ। ਸੋ ਇਹਨਾਂ ਦਾ ਇੱਕ 1 ਈਅਰ ਕੰਟੈਕਟ ਰਿਕੁਆਇਰਮੈਂਟ ਹੈਗੀ ਹੈ, ਮਤਲਬ ਜਦੋਂ ਤੁਹਾਨੂੰ ਨੈਸ਼ਨਲ ਵੀਜ਼ਾ ਸੈਂਟਰ ਦੇ ਵੱਲੋਂ ਲੈਟਰ ਆਉਂਦਾ ਹੈਗਾ ਤਾਂ 1 ਸਾਲ ਦੇ ਵਿੱਚ ਵਿੱਚ ਤੁਹਾਨੂੰ ਜਿਹੜੀਆਂ ਵੀ ਇਹਨਾਂ ਦੀਆਂ ਫੀਸਾਂ ਹੈਗੀਆਂ ਜਾਂ ਫਿਰ ਜਿਹੜੇ ਵੀ ਡਾਕੂਮੈਂਟ ਇਹਨਾਂ ਨੇ ਮੰਗੇ ਹੈਗੇ ਆ ਤੁਹਾਨੂੰ ਸਬਮਿਟ ਕਰਨੇ ਪੈਂਦੇ ਆ। 1 ਸਾਲ ਤੋਂ ਜ਼ਿਆਦਾ ਦਾ ਟਾਈਮ ਜੇਕਰ ਹੋ ਜਾਂਦਾ ਹੈਗਾ ਤਾਂ ਇਹ ਤੁਹਾਡੇ ਕੇਸ ਨੂੰ ਟਰਮੀਨੇਟ ਕਰ ਦਿੰਦੇ ਹੈਗੇ ਆ। ਸੋ 1 ਈਅਰ ਜਿਹੜਾ ਸਟਾਰਟ ਹੁੰਦਾ ਹੈਗਾ ਜਦੋਂ ਨੈਸ਼ਨਲ ਵੀਜ਼ਾ ਸੈਂਟਰ ਦੇ ਵੱਲੋਂ ਤੁਹਾਨੂੰ ਲੈਟਰ ਆਉਂਦਾ ਹੈਗਾ ਜਿਹਦੇ ਵਿੱਚ ਇਹ ਕਹਿੰਦੇ ਹੈਗੇ ਆ ਕਿ ਤੁਹਾਡਾ ਪ੍ਰਾਇਓਰਟੀ ਡੇਟ ਜਿਹੜੀ ਹੈਗੀ ਆ ਤੁਹਾਡੀ ਉਹ ਕਰੰਟ ਹੈਗੀ ਆ, ਤੁਹਾਡੇ ਵਾਸਤੇ ਵੀਜ਼ਾ ਨੰਬਰ ਅਵੇਲੇਬਲ ਹੈ ਅਤੇ ਤੁਸੀਂ ਫੀਸ ਅਤੇ ਸਪੋਰਟਿੰਗ ਡਾਕੂਮੈਂਟ ਇਹਨਾਂ ਨੂੰ ਸਬਮਿਟ ਕਰ ਸਕਦੇ ਹੋ। ਸੋ ਉਸ ਟਾਈਮ 'ਤੇ ਤੁਹਾਡਾ 1 ਈਅਰ ਦਾ ਜਿਹੜਾ ਟਾਈਮ ਜਿਹੜਾ ਹੈਗਾ ਉਹ ਸ਼ੁਰੂ ਹੁੰਦਾ ਹੈਗਾ। ਸੋ 1 ਸਾਲ ਦੇ ਵਿੱਚ ਤੁਹਾਨੂੰ ਇਹ ਫੀਸ ਅਤੇ ਡਾਕੂਮੈਂਟ ਇਹਨਾਂ ਨੂੰ ਸਬਮਿਟ ਕਰਨੇ ਪੈਂਦੇ ਆ। ਸੋ ਸਟੈਪ 3 ਜਿਹੜਾ ਹੈਗਾ, ਜਦੋਂ ਤੁਹਾਨੂੰ ਨੈਸ਼ਨਲ ਵੀਜ਼ਾ ਸੈਂਟਰ ਦੇ ਵੱਲੋਂ ਲੈਟਰ ਆ ਜਾਂਦਾ ਹੈਗਾ ਜਿਹਦੇ ਵਿੱਚ ਇਹ ਤੁਹਾਨੂੰ ਦੱਸਦੇ ਹੈਗੇ ਕਿ ਤੁਹਾਡੀ ਪ੍ਰਾਇਓਰਟੀ ਡੇਟ ਕਰੰਟ ਹੈਗੀ ਹੈ, ਤੁਹਾਡੇ ਵਾਸਤੇ ਵੀਜ਼ਾ ਨੰਬਰ ਅਵੇਲੇਬਲ ਹੈਗਾ, ਤੁਸੀਂ ਇਹਨਾਂ ਨੂੰ ਫੀਸ ਅਤੇ ਡਾਕੂਮੈਂਟ ਸਬਮਿਟ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਦੇ ਆਨਲਾਈਨ ਸਿਸਟਮ ਦੇ ਵਿੱਚ ਜਾ ਕੇ ਇਹਨਾਂ ਨੂੰ ਫੀਸ ਭਰਨੀ ਪੈਂਦੀ ਹੈ। ਸੋ 2 ਫੀਸਾਂ ਹੁੰਦੀਆਂ ਹੈਗੀਆਂ, ਪਹਿਲੀ ਜਿਹੜੀ ਫੀਸ ਹੈਗੀ ਹੈ ਇਮੀਗ੍ਰੈਂਟ ਵੀਜ਼ਾ ਐਪਲੀਕੇਸ਼ਨ ਪ੍ਰੋਸੈਸਿੰਗ ਫੀਸ, ਦੂਸਰੀ ਜਿਹੜੀ ਫੀਸ ਹੈਗੀ ਹੈ ਐਫੀਡੇਵਿਟ ਆਫ ਸਪੋਰਟ ਫੀਸ। ਇਹ ਜਿਹੜੀਆਂ ਦੋਨੋਂ ਫੀਸਾਂ ਤੁਸੀਂ ਇਹਨਾਂ ਦੇ ਆਨਲਾਈਨ ਸਿਸਟਮ ਦੇ ਵਿੱਚ ਜਾ ਕੇ ਭਰਨੀਆਂ ਹੁੰਦੀਆਂ ਹੈਗੀਆਂ। ਸੋ ਆਨਲਾਈਨ ਜਿਹੜਾ ਇਹਨਾਂ ਦਾ ਸਿਸਟਮ ਹੈਗਾ CEAC ਕਾਉਂਸਲਰ ਇਲੈਕਟ੍ਰੋਨਿਕ ਐਪਲੀਕੇਸ਼ਨ ਸੈਂਟਰ। ਸੋ ਇਸ ਵੈਬਸਾਈਟ 'ਤੇ ਜਾ ਕੇ ਤੁਸੀਂ ਆਪਣਾ ਕੇਸ ਨੰਬਰ ਜਿਹੜਾ ਇਹਨਾਂ ਨੇ ਤੁਹਾਨੂੰ ਵੈਲਕਮ ਲੈਟਰ ਦੇ ਵਿੱਚ ਭੇਜਿਆ ਹੁੰਦਾ ਉਹ ਕੇਸ ਨੰਬਰ ਪਾ ਕੇ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਆਪਣਾ ਇਹ ਜਿਹੜਾ ਸਿਸਟਮ ਐਕਸੈਸ ਕਰ ਸਕਦੇ ਹੋ। ਸੋ ਇਸੇ ਹੀ ਸਿਸਟਮ ਦੇ ਵਿੱਚ ਤੁਹਾਨੂੰ ਫੀਸ ਭਰਨੀ ਹੁੰਦੀ ਹੈਗੀ ਆ, ਜਿਹੜੇ ਵੀ ਡਾਕੂਮੈਂਟ ਇਹਨਾਂ ਨੇ ਮੰਗੇ ਹੈਗੇ ਆ ਇਹਦੇ ਵਿੱਚ ਹੀ ਤੁਹਾਨੂੰ ਜਾ ਕੇ ਅਪਲੋਡ ਕਰਕੇ ਇਹਨਾਂ ਨੂੰ ਸਬਮਿਟ ਕਰਨੇ ਹੁੰਦੇ ਆ। ਸੋ ਇਹ 2 ਫੀਸਾਂ ਜਿਹੜੀਆਂ ਹੈਗੀਆਂ ਦੋਨੋਂ ਫੀਸਾਂ ਨੂੰ ਤੁਸੀਂ 1 ਟਾਈਮ 'ਤੇ ਪੇ ਨਹੀਂ ਕਰ ਸਕਦੇ ਹੋ, 1 ਟਾਈਮ 'ਤੇ 1 ਫੀਸ ਹੀ ਤੁਸੀਂ ਪੇ ਕਰ ਸਕਦੇ ਹੋ। ਸੋ ਇਸ ਫੀਸ ਨੂੰ ਪੇ ਕਰਨ ਦੇ ਵਾਸਤੇ ਤੁਹਾਡੇ ਕੋਲ ਬੈਂਕ ਅਕਾਊਂਟ ਹੋਣਾ ਚਾਹੀਦਾ ਹੈਗਾ ਅਤੇ ਰਾਊਟਿੰਗ ਨੰਬਰ ਹੋਣਾ ਚਾਹੀਦਾ ਹੈਗਾ। ਤੁਸੀਂ ਕ੍ਰੈਡਿਟ ਕਾਰਡ ਦੇ ਰਾਹੀਂ ਜਾਂ ਬਾਏ ਚੈੱਕ ਇਹ ਜਿਹੜੀ ਫੀਸ ਨੂੰ ਪੇ ਨਹੀਂ ਕਰ ਸਕਦੇ ਹੋ, ਇਹਦੇ ਵਾਸਤੇ ਤੁਹਾਨੂੰ ਬੈਂਕ ਅਕਾਊਂਟ ਅਤੇ ਰਾਊਟਿੰਗ ਨੰਬਰ ਚਾਹੀਦਾ ਹੈਗਾ ਵੈ। ਸੋ ਜਦੋਂ ਤੁਹਾਡੀ ਫੀਸ ਪੇ ਹੋ ਜਾਂਦੀ ਹੈਗੀ ਹੈ ਤਾਂ ਤੁਹਾਨੂੰ 1 ਹਫ਼ਤਾ ਜਿਹੜਾ ਵੇਟ ਕਰਨੀ ਪੈਂਦੀ ਹੈ, ਕਿਉਂਕਿ ਜਦੋਂ ਤੱਕ ਇਹਨਾਂ ਦੇ ਸਿਸਟਮ ਦੇ ਵਿੱਚ ਫੀਸ ਪੇਡ ਨਹੀਂ ਆ ਜਾਂਦਾ ਹੈਗਾ ਉਦੋਂ ਤੱਕ ਤੁਸੀਂ ਅਗਲਾ ਜਿਹੜਾ ਪ੍ਰੋਸੈਸ ਜਿਹੜਾ ਹੈਗਾ ਉਹ ਨਹੀਂ ਕਰ ਸਕਦੇ। ਸੋ ਸਟੈਪ 4 ਜਿਹੜਾ ਹੈਗਾ, ਜਦੋਂ ਤੁਹਾਡੀ ਫੀਸ ਜਿਹੜੀ ਇਹਨਾਂ ਦੇ ਸਿਸਟਮ ਦੇ ਉੱਤੇ ਪੇਡ ਆ ਜਾਂਦੀ ਹੈਗੀ ਆ ਤਾਂ ਉਸ ਤੋਂ ਬਾਅਦ ਤੁਹਾਨੂੰ ਐਫੀਡੇਵਿਟ ਆਫ ਸਪੋਰਟ ਜਿਹੜਾ ਇਹਨਾਂ ਨੂੰ ਭੇਜਣਾ ਪੈਂਦਾ ਹੈਗਾ। ਐਫੀਡੇਵਿਟ ਸਪੋਰਟ ਜਿਹੜਾ ਫਾਰਮ ਜਿਹੜਾ ਹੈਗਾ I-864, ਜਿਹੜਾ ਬੰਦਾ US ਸਿਟੀਜ਼ਨ ਜਾਂ ਫਿਰ ਗ੍ਰੀਨ ਕਾਰਡ ਹੋਲਡਰ ਆਪਣੇ ਪਰਿਵਾਰਕ ਮੈਂਬਰ ਦੇ ਵਾਸਤੇ ਜਿਹਨਾਂ ਨੇ ਗ੍ਰੀਨ ਕਾਰਡ ਅਪਲਾਈ ਕੀਤਾ ਹੈਗਾ ਉਹਨੂੰ ਇਹ ਐਫੀਡੇਵਿਟ ਜਿਹੜਾ ਹੈਗਾ ਭਰ ਕੇ ਭੇਜਣਾ ਪੈਂਦਾ ਹੈਗਾ। ਇਹਦੇ ਵਿੱਚ ਇਹ ਦੱਸਿਆ ਹੁੰਦਾ ਹੈਗਾ ਕਿ ਜਿਹੜਾ ਵੀ ਬੰਦਾ ਗ੍ਰੀਨ ਕਾਰਡ ਲੈ ਕੇ US ਦੇ ਵਿੱਚ ਆ ਰਿਹਾ ਹੈਗਾ ਉਹਦੀ ਰਿਸਪੋਂਸੀਬਿਲਟੀ ਜਿਹੜੀ ਹੈਗੀ ਹੈ ਉਹ ਪਟੀਸ਼ਨਰ ਲੈਂਦਾ ਹੈਗਾ, ਉਹਨੂੰ ਸਪੋਂਸਰ ਵੀ ਕਹਿੰਦੇ ਹੈਗੇ ਆ। ਸੋ ਉਹਦੀ ਰਿਸਪੋਂਸੀਬਿਲਟੀ ਹੈਗੀ ਹੈ ਕਿ ਜਿਹੜਾ ਬੰਦਾ ਵੀ US ਦੇ ਵਿੱਚ ਗ੍ਰੀਨ ਕਾਰਡ ਲੈ ਕੇ ਆ ਰਿਹਾ ਹੈਗਾ ਉਹਦੇ ਰਹਿਣ ਦਾ ਖਰਚਾ ਅਤੇ ਖਾਣ ਪੀਣ ਦਾ ਖਰਚਾ ਜਿਹੜਾ ਹੈਗਾ ਉਹ ਸਪੋਂਸਰ ਉਠਾਉਂਦਾ ਹੈਗਾ। ਸੋ ਮੰਨ ਲਓ ਜੇਕਰ ਤੁਹਾਡੇ ਕੋਲ ਪੈਸੇ ਘੱਟ ਹੈਗੇ ਆ, ਇਨਫ ਮਨੀ ਨਹੀਂ ਹੈਗੀ ਹੈ, ਤਾਂ ਤੁਸੀਂ ਜੁਆਇੰਟ ਸਪੋਂਸਰ ਵੀ ਮਤਲਬ ਇਹਦੇ ਵਿੱਚ ਜੋ ਹੈ ਕਰ ਸਕਦੇ ਹੋ। ਸਟੈਪ 5 ਜਿਹੜਾ ਹੈਗਾ ਐਫੀਡੇਵਿਟ ਆਫ ਸਪੋਰਟ ਦੇ ਨਾਲ ਫਿਰ ਤੁਹਾਨੂੰ ਪਰੂਫ ਇਹਨਾਂ ਨੂੰ ਦੇਣੇ ਹੁੰਦੇ ਹੈਗੇ ਆ ਕਿ ਫਾਈਨੈਂਸ਼ੀਅਲੀ ਤੁਸੀਂ ਜਿਹੜਾ ਬੰਦਾ US ਦੇ ਵਿੱਚ ਗ੍ਰੀਨ ਕਾਰਡ ਲੈ ਕੇ ਆ ਰਿਹਾ ਹੈਗਾ ਉਹਨੂੰ ਫਾਈਨੈਂਸ਼ੀਅਲੀ ਤੁਸੀਂ ਸਪੋਰਟ ਕਰ ਸਕਦੇ ਹੋ, ਤੁਹਾਡੇ ਕੋਲ ਇਨਫ ਮਨੀ ਹੈਗੀ ਹੈ, ਇੰਨੇ ਪੈਸੇ ਤੁਹਾਡੇ ਕੋਲ ਹੈਗੇ ਆ। ਸੋ ਉਹਦਾ ਪਰੂਫ ਜਿਹੜਾ ਹੈਗਾ ਤੁਹਾਨੂੰ ਇਹਨਾਂ ਨੂੰ ਦੇਣਾ ਹੁੰਦਾ ਹੈਗਾ। ਪਰੂਫ ਦੇ ਨਾਲ ਕੁਝ ਜਿਹੜੇ ਡਾਕੂਮੈਂਟ ਹੈਗੇ ਆ ਤੁਸੀਂ ਇਹਨਾਂ ਨੂੰ ਸਬਮਿਟ ਕਰਨੇ ਹੁੰਦੇ ਹੈਗੇ, ਜਿਹਦੇ ਵਿੱਚ ਟੈਕਸ ਰਿਟਰਨ ਤੁਹਾਨੂੰ ਦੇਣਾ ਹੁੰਦਾ, ਐਵੀਡੈਂਸ ਆਫ ਇਨਕਮ ਮਤਲਬ ਤੁਹਾਡੀ ਇਨਕਮ ਜਿੱਥੋਂ ਆ ਰਹੀ ਹੈਗੀ ਹੈ ਉਹਦਾ ਪਰੂਫ ਕੀ ਹੈਗਾ ਵੈ, ਜੇਕਰ ਤੁਹਾਡੇ ਕੋਈ ਐਸੈਟ ਹੈਗੇ ਆ ਮਤਲਬ ਜੇਕਰ ਤੁਹਾਡੇ ਕੋਈ ਪ੍ਰੋਪਰਟੀ ਹੈਗੀ ਹੈ USA ਦੇ ਵਿੱਚ ਤਾਂ ਉਹਦਾ ਪਰੂਫ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ। ਜਿਹੜੇ ਬੰਦੇ ਦਾ ਗ੍ਰੀਨ ਕਾਰਡ ਤੁਸੀਂ ਅਪਲਾਈ ਕੀਤਾ ਹੈਗਾ ਉਹਦੇ ਨਾਲ ਤੁਹਾਡਾ ਰਿਲੇਸ਼ਨਸ਼ਿਪ ਕੀ ਹੈਗਾ ਵੈ, ਉਹਦਾ ਪਰੂਫ ਤੁਹਾਨੂੰ ਦੇਣਾ ਹੁੰਦਾ ਹੈਗਾ, ਅਤੇ USA ਦੇ ਵਿੱਚ ਤੁਹਾਡਾ ਕੀ ਸਟੇਟਸ ਹੈਗਾ ਜੇਕਰ ਤੁਸੀਂ US ਸਿਟੀਜ਼ਨ ਹੋ ਜਾਂ ਫਿਰ ਗ੍ਰੀਨ ਕਾਰਡ ਹੋਲਡਰ ਹੋ ਤਾਂ ਉਹਦਾ ਪਰੂਫ ਜਿਹੜਾ ਹੈਗਾ ਤੁਹਾਨੂੰ ਐਫੀਡੇਵਿਟ ਆਫ ਸਪੋਰਟ ਦੇ ਨਾਲ ਦੇਣਾ ਪੈਂਦਾ ਹੈਗਾ। ਸਟੈਪ 6 ਜਿਹੜਾ ਹੈਗਾ, ਫਿਰ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ DS-260 ਐਪਲੀਕੇਸ਼ਨ ਜਿਹੜੀ ਹੈਗੀ ਹੈ ਉਹ ਤੁਸੀਂ ਭਰਨੀ ਹੈਗੀ ਹੈ। ਸੋ ਇਹ ਐਪਲੀਕੇਸ਼ਨ ਵੀ ਤੁਸੀਂ ਜਿਹੜਾ ਇਹਨਾਂ ਦਾ ਸਿਸਟਮ ਜਿਹੜਾ ਹੈਗਾ ਲੋਗਿਨ ਜਦੋਂ ਤੁਸੀਂ ਕਰੋਗੇ ਉਸ ਟਾਈਮ 'ਤੇ ਥੱਲੇ ਐਪਲੀਕੈਂਟ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਸ ਤੋਂ ਬਾਅਦ ਸਟਾਰਟ ਨਾਓ ਦੀ ਜਿਹੜੀ ਆਪਸ਼ਨ ਆਉਂਦੀ ਹੈਗੀ ਹੈ ਸਟਾਰਟ ਨਾਓ 'ਤੇ ਤੁਸੀਂ ਕਲਿੱਕ ਕਰੋਗੇ ਤਾਂ DS-260 ਐਪਲੀਕੇਸ਼ਨ ਜਿਹੜੀ ਹੈਗੀ ਹੈ ਉਹ ਓਪਨ ਹੋ ਜਾਊਗੀ। ਸੋ ਜਿਹੜੀ ਵੀ ਡਿਟੇਲਸ ਇਹਨਾਂ ਨੇ ਮੰਗੀ ਹੈਗੀ ਹੈ ਪੂਰੀ ਡਿਟੇਲਸ ਤੁਸੀਂ ਭਰਨੀ ਹੈਗੀ ਹੈ ਉਹਦੇ ਵਿੱਚ। ਪੂਰੀ ਡਿਟੇਲ ਭਰਨ ਤੋਂ ਬਾਅਦ ਜਦੋਂ ਤੁਸੀਂ ਐਪਲੀਕੇਸ਼ਨ ਨੂੰ ਸਬਮਿਟ ਕਰ ਦੋਗੇ ਤਾਂ ਲਾਸਟ ਦਾ ਜਿਹੜਾ ਪੇਜ ਹੈਗਾ ਕਨਫਰਮੇਸ਼ਨ ਪੇਜ ਜਿਹੜਾ ਹੈਗਾ ਉਹ ਤੁਸੀਂ ਪ੍ਰਿੰਟ ਕਰਕੇ ਆਪਣੇ ਕੋਲ ਰੱਖਣਾ ਹੈਗਾ, ਅਤੇ ਜਦੋਂ ਤੁਸੀਂ ਇੰਟਰਵਿਊ 'ਤੇ ਜਾਣਾ ਹੈਗਾ ਤਾਂ ਉਹ ਕਨਫਰਮੇਸ਼ਨ ਪੇਜ ਜਿਹੜਾ ਹੈਗਾ ਤੁਸੀਂ ਨਾਲ ਲੈ ਕੇ ਜਾਣਾ ਹੈਗਾ। ਬਾਕੀ ਆਪਣੇ ਵਾਸਤੇ ਤੁਸੀਂ DS-260 ਐਪਲੀਕੇਸ਼ਨ ਜਦੋਂ ਤੁਸੀਂ ਸਬਮਿਟ ਕਰਦੇ ਹੋ ਤਾਂ ਉਸ ਐਪਲੀਕੇਸ਼ਨ ਨੂੰ ਐਜ ਏ PDF
ਜਾਣਾ ਹੈਗਾ। ਸਟੈਪ 7 ਜਿਹੜਾ ਹੈਗਾ, ਜਦੋਂ ਤੁਸੀਂ DS-260 ਐਪਲੀਕੇਸ਼ਨ ਨੂੰ ਭਰ ਕੇ ਸਬਮਿਟ ਕਰ ਦਿੱਤਾ ਤਾਂ ਉਸ ਤੋਂ ਬਾਅਦ ਫਿਰ ਤੁਹਾਨੂੰ ਸਿਵਲ ਡਾਕੂਮੈਂਟਸ ਜਿਹੜੇ ਹੈਗੇ ਆ ਉਹ ਤੁਸੀਂ ਇਕੱਠੇ ਕਰਨੇ ਹੈਗੇ ਆ। ਸਿਵਲ ਡਾਕੂਮੈਂਟਸ ਦੇ ਬਾਰੇ ਡਿਪਾਰਟਮੈਂਟ ਆਫ ਸਟੇਟ ਦੀ ਵੈਬਸਾਈਟ ਦੇ ਉੱਤੇ ਇਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈਗੀ ਆ। ਸੋ ਇਹ ਡਿਪੈਂਡ ਕਰਦਾ ਹੈਗਾ ਕਿ ਕਿਹੜਾ ਇਮੀਗ੍ਰੈਂਟ ਵੀਜ਼ਾ ਤੁਸੀਂ ਅਪਲਾਈ ਕੀਤਾ ਹੈਗਾ, ਸੋ ਉਸ ਹਿਸਾਬ ਦੇ ਨਾਲ ਕਿਹੜੇ ਕਿਹੜੇ ਡਾਕੂਮੈਂਟ ਜ਼ਰੂਰੀ ਹੈਗੇ ਆ ਸਿਵਲ ਡਾਕੂਮੈਂਟ, ਉਹ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਦੇਖ ਸਕਦੇ ਹੋ। ਸੋ ਹਰ ਇੱਕ ਕੈਟਾਗਰੀ ਦੇ ਅਲੱਗ ਆਪਣੇ ਜਿਹੜੇ ਡਾਕੂਮੈਂਟ ਹੈਗੇ ਆ, ਅਤੇ ਉਹ ਡਾਕੂਮੈਂਟ ਤੁਸੀਂ ਕਿੱਥੋਂ ਲੈਣੇ ਹੈਗੇ ਆ, ਕਿਵੇਂ ਦੇ ਉਹ ਡਾਕੂਮੈਂਟ ਦਿਖਦੇ ਹੈਗੇ ਆ, ਪੂਰੀ ਜਾਣਕਾਰੀ ਇਹਨਾਂ ਨੇ ਆਪਣੀ ਜਿਹੜੀ ਇਹਨਾਂ ਦੀ ਵੈਬਸਾਈਟ ਜਿਹੜੀ ਹੈਗੀ ਆ ਉੱਥੇ ਦਿੱਤੀ ਹੈਗੀ ਆ। ਸੋ ਉਸ ਵੈਬਸਾਈਟ ਨੂੰ ਦੇਖ ਕੇ ਤੁਸੀਂ ਸਾਰੇ ਡਾਕੂਮੈਂਟ ਜਿਹੜੇ ਹੈਗੇ ਆ ਉਹ ਇਕੱਠੇ ਕਰ ਸਕਦੇ ਹੋ। ਸੋ ਜਦੋਂ ਸਾਰੇ ਸਿਵਲ ਡਾਕੂਮੈਂਟ ਤੁਸੀਂ ਇਕੱਠੇ ਕਰ ਲਏ ਤਾਂ ਸਟੈਪ 8 ਜਿਹੜਾ ਹੈਗਾ, ਸਾਰੇ ਡਾਕੂਮੈਂਟਸ ਨੂੰ ਤੁਸੀਂ ਆਪਣੇ ਕੰਪਿਊਟਰ ਦੇ ਵਿੱਚ ਸਕੈਨ ਕਰਨਾ ਹੈਗਾ। ਸਕੈਨ ਕਰਨ ਤੋਂ ਬਾਅਦ ਇਹਨਾਂ ਦੀ ਜਿਹੜੀ ਸੇਮ ਵੈਬਸਾਈਟ ਜਿਹੜੀ ਹੈਗੀ ਆ ਉਹਦੇ ਵਿੱਚ ਲੌਗਇਨ ਕਰਕੇ ਸਾਰੇ ਡਾਕੂਮੈਂਟ ਤੁਸੀਂ ਅਪਲੋਡ ਕਰਨੇ ਹੈਗੇ ਆ। ਸੋ ਅਪਲੋਡ ਕਰਨ ਤੋਂ ਬਾਅਦ ਡਾਕੂਮੈਂਟਸ ਨੂੰ ਤੁਸੀਂ ਸਾਰਿਆਂ ਨੂੰ ਸਬਮਿਟ ਕਰ ਦੇਣਾ ਹੈਗਾ। ਜੇਕਰ ਕੋਈ ਵੀ ਡਾਕੂਮੈਂਟ ਮਿਸਿੰਗ ਹੋਇਆ ਜਾਂ ਫਿਰ ਕੋਈ ਵੀ ਡਾਕੂਮੈਂਟ ਕਰੈਕਟ ਨਹੀਂ ਹੋਇਆ ਤਾਂ ਤੁਹਾਨੂੰ ਨੋਟੀਫਿਕੇਸ਼ਨ ਆਊਗਾ ਨੈਸ਼ਨਲ ਵੀਜ਼ਾ ਸੈਂਟਰ ਵੱਲੋਂ, ਵਾਪਸ ਜਿਹੜਾ ਡਾਕੂਮੈਂਟ ਸਬਮਿਟ ਕਰਨ ਨੂੰ ਬੋਲਿਆ ਜਾਊਗਾ। ਜੇਕਰ ਤੁਹਾਡੇ ਸਾਰੇ ਡਾਕੂਮੈਂਟ ਸਹੀ ਹੋਏ, ਜਦੋਂ ਨੈਸ਼ਨਲ ਵੀਜ਼ਾ ਸੈਂਟਰ ਨੇ ਤੁਹਾਡੀ ਐਪਲੀਕੇਸ਼ਨ ਨੂੰ ਰਿਵਿਊ ਕਰ ਲਿਆ, ਤੁਸੀਂ ਫੀਸ ਭਰ ਦਿੱਤੀ, ਸਾਰੇ ਡਾਕੂਮੈਂਟ ਸਹੀ ਹੈਗੇ ਆ, ਤਾਂ ਫਿਰ ਨੈਸ਼ਨਲ ਵੀਜ਼ਾ ਸੈਂਟਰ ਦੇ ਵੱਲੋਂ ਤੁਹਾਨੂੰ ਈਮੇਲ ਆਊਗਾ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈਗਾ ਹੋਊਗਾ ਕਿ ਤੁਹਾਡੀ ਐਪਲੀਕੇਸ਼ਨ ਜਿਹੜੀ ਹੈਗੀ ਆ ਉਹ ਕੰਪਲੀਟ ਹੋ ਚੁੱਕੀ ਹੈਗੀ ਆ, ਫੀਸ ਤੁਸੀਂ ਭਰ ਦਿੱਤੀ ਹੈ, ਸਾਰਾ ਕੁਛ ਜਿਹੜਾ ਵੀ ਰਿਕੁਆਇਰਮੈਂਟ ਸੀ ਉਹ ਸਾਰੀਆਂ ਤੁਸੀਂ ਕੰਪਲੀਟ ਕਰ ਲਈਆਂ ਹੈਗੀਆਂ। ਸੋ ਇਹ ਹੁਣ ਤੁਹਾਡੀ ਜਿਹੜੀ ਅੰਬੈਸੀ ਜਿਹੜੀ ਹੈਗੀ ਹੈ ਉਹਨਾਂ ਦੇ ਨਾਲ ਇਹ ਸੰਪਰਕ ਕਰ ਰਹੇ ਹੈਗੇ ਆ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹੈਗੇ ਆ। ਸੋ ਜਦੋਂ ਤੁਹਾਡੀ ਇੰਟਰਵਿਊ ਦੇ ਵਾਸਤੇ ਅਪੁਆਇੰਟਮੈਂਟ ਸੈੱਟ ਹੋ ਜਾਊਗੀ ਤਾਂ ਇਹ ਤੁਹਾਨੂੰ ਨੋਟੀਫਾਈ ਕਰਨਗੇ। ਸੋ ਜਦੋਂ ਤੁਹਾਨੂੰ ਨੈਸ਼ਨਲ ਵੀਜ਼ਾ ਸੈਂਟਰ ਦੇ ਵੱਲੋਂ ਇਹ ਲੈਟਰ ਆ ਜਾਂਦਾ ਹੈਗਾ, ਈਮੇਲ ਆ ਜਾਂਦਾ ਹੈਗਾ ਕਿ ਤੁਹਾਡੀ ਅਪੁਆਇੰਟਮੈਂਟ ਸੈੱਟ ਹੋ ਚੁੱਕੀ ਹੈਗੀ ਹੈ, ਡੇਟ ਅਤੇ ਟਾਈਮ ਤੁਹਾਨੂੰ ਇਹ ਦੇ ਦਿੰਦੇ ਹੈਗੇ ਆ, ਤਾਂ ਉਸ ਤੋਂ ਬਾਅਦ ਤੁਹਾਨੂੰ ਸਭ ਤੋਂ ਪਹਿਲਾਂ ਮੈਡੀਕਲ ਐਗਜ਼ਾਮੀਨੇਸ਼ਨ ਦੇ ਵਾਸਤੇ ਅਪੁਆਇੰਟਮੈਂਟ ਜਿਹੜੀ ਤੁਸੀਂ ਸਕੈਜੂਲ ਕਰਨੀ ਹੁੰਦੀ ਹੈਗੀ ਹੈ। ਸੋ ਮੈਡੀਕਲ ਐਗਜ਼ਾਮੀਨੇਸ਼ਨ ਤੁਸੀਂ ਸਿਰਫ ਉਸੇ ਹੀ ਡਾਕਟਰ ਦੇ ਕੋਲੋਂ ਕਰਵਾ ਸਕਦੇ ਹੋ ਜਿਹੜੇ ਡਾਕਟਰ ਅੰਬੈਸੀ ਦੇ ਦੁਆਰਾ ਅਪਰੂਵਡ ਹੈਗੇ ਹੈ। ਸੋ ਜਦੋਂ ਤੁਸੀਂ ਸਕੈਜੂਲ ਕਰਕੇ ਆਪਣੀ ਅਪੁਆਇੰਟਮੈਂਟ ਨੂੰ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਜਾਂਦੇ ਹੈਗੇ ਆ, ਤਾਂ ਕਈ ਜਿਹੜੇ ਡਾਕਟਰ ਹੈਗੇ ਆ ਜਿਹੜਾ ਤੁਹਾਡਾ ਮੈਡੀਕਲ ਐਗਜ਼ਾਮੀਨੇਸ਼ਨ ਦਾ ਰਿਜ਼ਲਟ ਜਿਹੜਾ ਹੈਗਾ ਜੋ ਅੰਬੈਸੀ ਨੂੰ ਡਾਇਰੈਕਟ ਭੇਜ ਦਿੰਦੇ ਹੈਗੇ ਆ, ਕਈ ਡਾਕਟਰ ਜਿਹੜੇ ਹੈਗੇ ਆ ਜੋ ਤੁਹਾਨੂੰ ਇੱਕ ਐਨਵੈਲਪ ਦੇ ਦਿੰਦੇ ਹੈਗੇ ਆ ਤੁਹਾਡੀ ਰਿਪੋਰਟ ਸੀਲ ਕਰਕੇ। ਸੋ ਰਿਪੋਰਟ ਫਿਰ ਤੁਸੀਂ ਜਿਹੜੀ ਹੈਗੀ ਹੈ ਜਦੋਂ ਤੁਸੀਂ ਇੰਟਰਵਿਊ 'ਤੇ ਜਾਣਾ ਹੈਗਾ ਉਸ ਟਾਈਮ 'ਤੇ ਤੁਸੀਂ ਨਾਲ ਲੈ ਕੇ ਜਾਣੀ ਹੁੰਦੀ ਹੈਗੀ ਹੈ। ਇਸ ਤੋਂ ਇਲਾਵਾ ਤੁਹਾਡੇ ਫੋਟੋਗ੍ਰਾਫਸ ਅਤੇ ਸਿਵਲ ਡਾਕੂਮੈਂਟ ਜਿਹੜੇ ਤੁਸੀਂ ਸਬਮਿਟ ਕੀਤੇ ਹੈਗੇ ਆ ਇਹਨਾਂ ਨੂੰ ਵੈਬਸਾਈਟ ਦੇ ਥਰੂ, ਉਹ ਸਾਰੇ ਡਾਕੂਮੈਂਟ ਓਰੀਜਨਲ ਜਿਹੜੇ ਹੈਗੇ ਆ ਉਹ ਵੀ ਤੁਸੀਂ ਲੈ ਕੇ ਜਾਣੇ ਹੈਗੇ ਆ ਇੰਟਰਵਿਊ ਦੇ ਟਾਈਮ 'ਤੇ। ਸੋ ਸਟੈਪ 11 ਜਿਹੜਾ ਹੈਗਾ, ਜਿਸ ਦਿਨ ਤੁਹਾਡੀ ਇਮੀਗ੍ਰੈਂਟ ਵੀਜ਼ੇ ਦੀ ਇੰਟਰਵਿਊ ਦੇ ਵਾਸਤੇ ਅਪੁਆਇੰਟਮੈਂਟ ਜਿਹੜੀ ਹੈਗੀ ਆ, ਜਿੱਦਾਂ ਤੁਸੀਂ ਇੰਟਰਵਿਊ ਦੇ ਵਾਸਤੇ ਜਾਣਾ ਹੈਗਾ ਤਾਂ ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਨਾਲ ਲੈ ਕੇ ਜਾਣੇ ਹੈਗੇ ਆ। ਪਹਿਲੇ ਨੰਬਰ 'ਤੇ ਅਪੁਆਇੰਟਮੈਂਟ ਲੈਟਰ ਜਿਹੜਾ ਤੁਹਾਨੂੰ ਨੈਸ਼ਨਲ ਵੀਜ਼ਾ ਸੈਂਟਰ ਵੱਲੋਂ ਆਇਆ ਹੈਗਾ, ਤੁਹਾਡਾ ਪਾਸਪੋਰਟ, ਦੋ ਜਿਹੜੀਆਂ ਕਲਰ ਫੋਟੋ ਜਿਹੜੀਆਂ ਲੈ ਕੇ ਜਾਣੀਆਂ ਹੈਗੀਆਂ, ਤੁਸੀਂ DS-260 ਕਨਫਰਮੇਸ਼ਨ ਪੇਜ ਜਿਹੜਾ ਤੁਸੀਂ ਪ੍ਰਿੰਟ ਕਰਕੇ ਰੱਖਿਆ ਸੀ ਉਹ ਨਾਲ ਲੈ ਕੇ ਜਾਣਾ ਹੈਗਾ, ਅਤੇ ਸਪੋਰਟਿੰਗ ਡਾਕੂਮੈਂਟ ਜਿਹੜੇ ਹੈਗੇ ਆ, ਜਿਹੜੇ ਸਿਵਲ ਡਾਕੂਮੈਂਟ ਅਸੀਂ ਤੁਹਾਨੂੰ ਦੱਸੇ ਹੈਗੇ ਆ, ਓਰੀਜਨਲ ਸਾਰੇ ਪੇਪਰ ਜਿਹੜੇ ਤੁਸੀਂ ਨਾਲ ਲੈ ਕੇ ਜਾਣੇ ਹੈਗੇ ਆ ਜਿੱਦਾਂ ਤੁਹਾਡੀ ਇੰਟਰਵਿਊ ਹੈਗੀ ਹੈ। ਸੋ ਇੰਟਰਵਿਊ ਤੋਂ ਬਾਅਦ ਜੇਕਰ ਤੁਹਾਡਾ ਇਮੀਗ੍ਰੈਂਟ ਵੀਜ਼ਾ ਇਹਨਾਂ ਨੇ ਅਪਰੂਵ ਕਰ ਦਿੱਤਾ ਤਾਂ ਪਾਸਪੋਰਟ ਦੇ ਉੱਤੇ ਤੁਹਾਡੇ ਇਹ ਸਟੈਂਪ ਲਗਾ ਦਿੰਦੇ ਹੈਗੇ ਆ। ਸੋ ਇਹ ਜਿਹੜੀ ਸਟੈਂਪ ਜਿਹੜੀ ਹੈਗੀ ਹੈ ਉਹ 6 ਮਹੀਨਿਆਂ ਤੱਕ ਵੈਲਿਡ ਹੁੰਦੀ ਹੈ, ਮਤਲਬ 6 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ USA ਦੇ ਵਿੱਚ ਐਂਟਰ ਹੋਣਾ ਹੁੰਦਾ ਹੈਗਾ। ਸੋ USA ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ, USA ਦੇ ਵਿੱਚ ਆਉਣ ਤੋਂ ਪਹਿਲਾਂ ਇੱਕ ਕੰਮ ਜਿਹੜਾ ਤੁਸੀਂ ਹੋਰ ਕਰਨਾ ਹੁੰਦਾ ਹੈਗਾ, ਇਮੀਗ੍ਰੈਂਟ ਵੀਜ਼ੇ ਦੀ ਫੀਸ ਜਿਹੜੀ ਹੈਗੀ ਹੈ ਉਹ ਤੁਸੀਂ USCIS ਦੀ ਵੈਬਸਾਈਟ 'ਤੇ ਜਾ ਕੇ ਭਰਨੀ ਹੁੰਦੀ ਹੈਗੀ ਹੈ। ਇਹ ਜਿਹੜੀ ਫੀਸ ਜਿਹੜੀ ਹੈਗੀ ਹੈ ਇਹ ਗ੍ਰੀਨ ਕਾਰਡ ਵਾਸਤੇ ਹੈ, ਫਿਜ਼ੀਕਲ ਕਾਰਡ ਜਿਹੜਾ ਤੁਹਾਨੂੰ ਹੁੰਦਾ ਹੈਗਾ ਉਹਦੇ ਵਾਸਤੇ ਫੀਸ ਇਹ ਪਹਿਲਾਂ ਲੈ ਲੈਂਦੇ ਹੈਗੇ ਆ। ਸੋ ਫੀਸ ਜਦੋਂ ਤੁਸੀਂ USCIS ਦੀ ਵੈਬਸਾਈਟ 'ਤੇ ਜਾ ਕੇ ਭਰਨੀ ਹੈਗੀ ਆ ਤਾਂ ਇਹ ਕਨਫਰਮੇਸ਼ਨ ਨੰਬਰ ਜਿਹੜਾ ਤੁਹਾਨੂੰ ਦੇਣਗੇ, ਉਸ ਕਨਫਰਮੇਸ਼ਨ ਨੰਬਰ ਤੋਂ ਤੁਸੀਂ ਆਪਣਾ ਗ੍ਰੀਨ ਕਾਰਡ ਜਿਹੜਾ ਹੈਗਾ ਉਹ ਟਰੈਕ ਕਰ ਸਕਦੇ ਹੋ। ਸੋ ਜਦੋਂ ਤੁਸੀਂ ਫੀਸ ਭਰ ਦਿੱਤੀ, ਜਦੋਂ ਤੁਸੀਂ USA ਦੇ ਵਿੱਚ ਇਮੀਗ੍ਰੈਂਟ ਵੀਜ਼ੇ ਦੇ ਥਰੂ USA ਵਿੱਚ ਐਂਟਰ ਹੋ ਜਾਂਦੇ ਹੋ ਤਾਂ ਵਿਦਇਨ 2 ਮੰਥ 2 ਮਹੀਨਿਆਂ ਦੇ ਵਿੱਚ ਤੁਹਾਨੂੰ ਇਹ ਗ੍ਰੀਨ ਕਾਰਡ ਜਿਹੜਾ ਹੈਗਾ ਬਾਏ ਮੇਲ ਭੇਜ ਦਿਆ ਗਿਆ। ਸੋ ਜਿਸ ਐਡਰੈਸ ਦੇ ਉੱਤੇ ਇਹ ਜਿਹੜਾ ਗ੍ਰੀਨ ਕਾਰਡ ਭੇਜਿਆ ਜਾਂਦਾ ਹੈਗਾ, ਇਹ ਐਡਰੈਸ ਜਿਹੜਾ ਤੁਸੀਂ DS-260 ਐਪਲੀਕੇਸ਼ਨ ਦੇ ਵਿੱਚ ਜਿਹੜਾ ਐਡਰੈਸ ਪਾਇਆ ਹੁੰਦਾ ਹੈਗਾ, ਉਸ ਐਡਰੈਸ ਦੇ ਉੱਤੇ ਇਹ ਤੁਹਾਨੂੰ ਗ੍ਰੀਨ ਕਾਰਡ ਜਿਹੜਾ ਹੈਗਾ ਬਾਏ ਮੇਲ ਭੇਜ ਦਿਆ ਗਿਆ। ਸੋ ਇਹ ਸੀ ਇਮੀਗ੍ਰੈਂਟ ਵੀਜ਼ੇ ਨੂੰ ਅਪਲਾਈ ਕਰਨ ਦੇ ਵਾਸਤੇ ਇਹਦੇ ਜਿਹੜੇ ਸਟੈਪ ਬਾਏ ਸਟੈਪ ਅਸੀਂ ਤੁਹਾਨੂੰ ਦੱਸਿਆ ਹੈਗਾ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਜੇਕਰ ਕੋਈ ਵੀ ਤੁਹਾਡਾ ਸਵਾਲ ਹੈਗਾ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਅੱਜ ਵਾਸਤੇ ਇੰਨਾ ਹੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਜੇਕਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਥੱਲੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਪ੍ਰੈਸ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।